ਕੀ ਨਾਮ ਹੈ? ਹਰਜੋਤ ਸਿੰਘ। ਠੀਕ ਹੈ, ਇੱਥੇ ਜੀ ਲੱਗਦਾ ਸਕੂਲ 'ਚ? ਯੈਸ। ਸਾਡੇ ਵੇਲੇ ਤਾਂ ਅਜੇ ਸਕੂਲ ਹੀ ਨਹੀਂ ਹੁੰਦੇ ਸੀ, ਨਹੀਂ ਅਸੀਂ ਵੀ ਤੁਹਾਡੇ ਵਾਂਗੂ ਵਧੀਆ ਇੱਥੇ ਬਹਿ ਕੇ ਪੜ੍ਹਦੇ ਟੌਹਰ ਨਾਲ। ਘਰੇ ਜਾਣ ਨੂੰ ਜੀ ਨਹੀਂ ਕਰਦਾ? ਨਹੀਂ ਸਰ। ਹੋਰ ਟੀਚਰਾਂ ਬਾਰੇ ਕੁਛ ਕਹਿਣਾ ਚਾਹੁੰਦੇ? ਕੁੱਟਦੇ ਤਾਂ ਨਹੀਂ? ਬਹੁਤ ਵਧੀਆ। ਨੋ ਸਰ, ਕੋਈ ਨਹੀਂ ਕੁੱਟਦਾ, ਪਿਆਰ ਨਾਲ ਪੜ੍ਹਾਉਂਦੇ ਹਾਂ। ਹਾਂਜੀ। ਕਾਸ਼ ਕਿਤੇ ਅਸੀਂ ਵੀ ਇੰਨੇ ਵਧੀਆ ਸਕੂਲਾਂ ਦੇ ਵਿੱਚ ਪੜ੍ਹੇ ਹੁੰਦੇ ਤਾਂ ਅਸੀਂ ਵੀ ਕਿਤੇ ਵਧੀਆ ਮੁਕਾਮ 'ਤੇ ਹੁੰਦੇ। ਜਿਹੜਾ ਤੁਸੀਂ ਮੇਰੇ ਪਿੱਛੇ ਆਹ ਸਕੂਲ ਦੇਖ ਰਹੇ ਹੋ, ਆਪਾਂ ਕਹਿ ਤਾਂ ਦਿੰਦੇ ਹਾਂ ਵੀ ਕਨੇਡਾ ਅਮਰੀਕਾ ਦੇ ਵਿੱਚ ਇੰਨੀ ਵਧੀਆ ਪੜ੍ਹਾਈ ਆ, ਇੰਨੇ ਸੋਹਣੇ ਸਕੂਲ ਨੇ, ਇੰਨੇ ਵਧੀਆ ਤਰੀਕੇ ਨਾਲ ਬੱਚੇ ਪੜ੍ਹਦੇ ਨੇ, ਪਰ ਜਿਹੜਾ ਤੁਸੀਂ ਮੇਰੇ ਪਿੱਛੇ ਆਹ ਸਕੂਲ ਦੇਖ ਰਹੇ ਹੋ ਉਹਨਾਂ ਨਾਲੋਂ ਕਿਤੇ 100 ਗੁਣਾ ਵਧੀਆ। ਜੇ ਮੈਂ ਤੁਹਾਨੂੰ ਇਹਦੇ ਅੰਦਰ ਲੈ ਕੇ ਚੱਲ ਗਿਆ ਅਤੇ ਦਿਖਾਇਆ ਅੰਦਰ ਜਾ ਕੇ ਵੀ ਇਹਦੇ ਵਿੱਚ ਕਿੰਨੇ ਸੋਹਣੇ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਅਤੇ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਕਰਵਾਉਂਦੇ ਨੇ, ਮੇਰੀ ਵੀਡੀਓ ਦੇ ਨਾਲ ਬਣੇ ਰਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਵੀਡੀਓ। ਹੁਣ ਤੁਸੀਂ ਆਏ ਨਾ ਸੋਚੋ ਵੀ ਸਾਡੇ ਸ਼ਹਿਰ ਜਾਂ ਪਿੰਡ ਤੋਂ ਇਹ ਸਕੂਲ ਦੂਰ ਹੈ, ਵੱਡੀ ਗੱਲ ਇਹ ਹੈ ਵੀ ਸਕੂਲ ਦੇ ਵਿੱਚ ਹੋਸਟਲ ਦਾ ਵੀ ਖਾਸ ਪ੍ਰਬੰਧ ਹੈ। ਮਿੱਤਰੋ, ਮਿਸ ਸੁਖਮੀਤ ਕੌਰ, ਪ੍ਰਿੰਸੀਪਲ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਅਕੈਡਮੀ। ਦਿਸ ਇੰਸਟੀਟਿਊਸ਼ਨ ਇਜ਼ ਰਨਿੰਗ ਅੰਡਰ ਦੀ ਏਜੰਸੀਸ ਆਫ ਦਮਦਮੀ ਟਕਸਾਲ, ਅੰਡਰ ਦੀ ਗਾਈਡੈਂਸ ਆਫ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਪਿੰਡਰਾਂਵਾਲੇ, ਮਹਿਤਾ ਚੌਂਕ, ਅੰਮ੍ਰਿਤਸਰ। ਆਲੇ ਦੁਆਲੇ ਮਿੱਤਰਾਂ ਮਾੜਾ ਜਿਹਾ ਕੈਮਰਾ ਮਾਰ ਦੇ ਵੀ ਇੱਧਰ ਇੰਨੇ ਵਧੀਆ ਤਰੀਕੇ ਨਾਲ ਬੱਚਿਆਂ ਦਾ ਮਾਹੌਲ, ਸਾਰਾ A to Z ਵੀ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਛੱਡੀ ਹੋਈ। ਅਤੇ ਹੁਣ ਆਪਾਂ ਥੋੜ੍ਹਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਅੰਦਰ ਲੈ ਕੇ ਚੱਲਦੇ ਹਾਂ ਅਤੇ ਮੈਡਮ ਨਾਲ ਆਪਾਂ ਨਾਲ ਦੇ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਵੀ ਹੋਰ ਕਿਹੜੀਆਂ ਕਿਹੜੀਆਂ ਸਹੂਲਤਾਂ ਨੇ। ਆ ਜਾਓ ਮੈਮ, ਆ ਜਾਓ ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਅਤੇ ਆਪਾਂ ਨਰਸਰੀ ਤੋਂ ਲੈ ਕੇ ਮੈਮ ਇਹ ਕਿਹੜੀ ਕਲਾਸ ਤੱਕ ਇਹ ਸਕੂਲ ਹੈ? ਸਾਡੇ ਕੋਲ 2 ਸੈਗਮੈਂਟਸ 'ਚ ਸਕੂਲ ਆ, ਇਹ ਨਰਸਰੀ ਟੂ 8th ਕਲਾਸ ਆ। ਠੀਕ ਹੈ। ICSE ਪੈਟਰਨ ਦੇ ਨਾਲ ਅਸੀਂ ਇੱਥੇ ਸਟੱਡੀ ਕਰਵਾ ਰਹੇ ਹਾਂ। ਇੱਥੇ ਜਿਵੇਂ ਕਿ ਤੁਸੀਂ ਦੇਖ ਸਕਦੇ ਹਾਂ ਫੁੱਲੀ AC ਇਨ ਬਿਲਡ ਕਲਾਸਰੂਮਸ ਨੇ। ਸਭ ਤੋਂ ਪਹਿਲਾਂ ਮੈਮ ਆਪਾਂ ਨਰਸਰੀ ਕਲਾਸ ਦੇ ਵਿੱਚ ਆਵਾਂਗੇ? ਹਾਂਜੀ। ਠੀਕ ਹੈ ਜੀ, ਅਤੇ ਆਪਾਂ ਨਰਸਰੀ ਕਲਾਸ ਦੇ ਵਿੱਚ ਜਾ ਕੇ ਦਿਖਾਉਣਾ ਵੀ ਕੀ ਮਾਹੌਲ ਹੈ, ਕਿਹੜੇ ਤਰੀਕੇ ਨਾਲ ਬੱਚੇ ਪੜ੍ਹਦੇ ਨੇ। ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸਦਾ, ਪੂਰਾ AC ਆ ਸਕੂਲ। ਠੀਕ ਹੈ, ਸਾਡੇ ਵੇਲੇ 'ਚ ਤਾਂ AC ਵਾਲਾ ਮਾਹੌਲ ਹੁੰਦਾ ਨਹੀਂ ਸੀ। ਚਲੋ, ਅਤੇ ਆ ਜਾਓ ਵੀ ਕਰਾਂ। ਲੈ ਵੀ ਸੋਚਣਾ ਹੁਣ ਤੁਹਾਨੂੰ ਸਿੱਧਾ ਨਰਸਰੀ ਕਲਾਸ ਦੇ ਵਿੱਚ ਲੈ ਕੇ ਆਉਂਦਾ ਵੀ ਕਿੰਨਾ ਕੁ ਸੋਹਣਾ ਮਾਹੌਲ ਹੈ, ਅਤੇ ਜਿਹੜੇ ਬੱਚੇ ਹੁੰਦੇ ਨੇ ਆਪਣੇ ਮਾਂ ਪਿਓ ਦੇ ਕੋਲ ਨਹੀਂ ਹੁੰਦੇ, ਇੱਥੇ ਟੀਚਰਾਂ ਨੂੰ ਸੰਭਾਲਣਾ ਬਹੁਤ ਔਖਾ ਹੁੰਦਾ। ਆ ਜਾਓ ਤੁਹਾਨੂੰ ਲੈ ਕੇ ਚੱਲਦੇ ਵੀ ਕਿਹੜੇ ਤਰੀਕੇ ਨਾਲ, ਅਤੇ ਆਹ ਦੇਖੋ ਕਿੰਨੇ ਹੋਰ ਵੀ ਠੀਕ ਹੋ, ਆਹ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਬੱਚੇ ਬੈਠਣ। ਮੈਡਮ ਮੈਨੂੰ ਹੁਣ ਐਂ ਦੱਸੋ ਵੀ ਹੋਰਾਂ ਸਕੂਲਾਂ ਵਾਂਗੂ ਇੱਥੇ ਤਾਂ ਨਹੀਂ ਇਕੱਲਾ ਪੜ੍ਹਾਈ 'ਤੇ ਜ਼ੋਰ ਦਿੱਤਾ ਜਾਂਦਾ? ਨਹੀਂ ਜੀ, ਅਸੀਂ ਇਵੇਂ ਨਹੀਂ ਕਰਦੇ ਕਿ ਅਸੀਂ ਜਸਟ ਇਕੱਲਾ ਪੜ੍ਹਾਈ ਦੇ ਉੱਪਰ ਹੀ ਫੋਕਸ ਕਰਦੇ ਹਾਂ। ਅਸੀਂ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਉੱਪਰ ਵੀ ਫੋਕਸ ਕਰਦੇ ਹਾਂ, ਦੇ ਨਾਲ ਨਾਲ ਪੜ੍ਹਾਈ ਤਾਂ ਚਲੋ ਹੈ ਹੀ, ਪੜ੍ਹਾਈ ਦੇ ਨਾਲ ਨਾਲ ਧਾਰਮਿਕ ਸਿੱਖਿਆ ਦੇ ਉੱਪਰ ਵੀ ਅਸੀਂ ਫੋਕਸ ਕਰਦੇ ਹਾਂ ਤਾਂ ਜੋ ਕਿ ਬੱਚਿਆਂ ਦਾ ਓਵਰਆਲ ਡਿਵੈਲਪਮੈਂਟ, ਪਰਸਨੈਲਿਟੀ ਡਿਵੈਲਪਮੈਂਟ ਹੋ ਸਕੇ। ਤੁਸੀਂ ਯਕੀਨ ਮੰਨੋਗੇ ਵੀ 3 ਵਜੇ ਪੈਣੇ ਦੁਪਹਿਰ ਦੇ ਅਤੇ ਬੱਚੇ ਦੇਖੋ ਕਿੰਨੇ ਵਧੀਆ ਤਰੀਕੇ ਨਾਲ, ਕੋਈ ਤਾਂ ਇਹੋ ਜਿਹੀ ਚੀਜ਼ ਹੈਗੀ ਆ ਸਕੂਲ ਦੇ ਵਿੱਚ ਵੀ ਜਿਹੜੇ ਬੱਚੇ ਇੰਨੇ ਵਧੀਆ ਤਰੀਕੇ ਨਾਲ ਬੈਠਣੇ। ਮੈਂ ਹੁਣ ਆਪਾਂ ਅਗਲੀ ਕਲਾਸ ਦੇ ਵਿੱਚ ਚੱਲੀਏ। ਹਾਂਜੀ, ਆ ਜਾਓ। ਅਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਬਹੁਤ ਸਾਰੇ ਸਕੂਲਾਂ ਦੇ ਵਿੱਚ ਪੰਜਾਬੀ ਤੋਂ ਵਾਂਝੇ ਰੱਖਿਆ ਜਾਂਦਾ ਜਵਾਕਾਂ ਨੂੰ, ਚਾਹੇ ਛੋਟੀ ਉਮਰ ਦੇ ਨੇ ਚਾਹੇ ਵੱਡੀ ਉਮਰ ਦੇ ਨੇ। ਇੱਧਰ ਆ ਜਾਓ ਕਿਰਾਂ, ਦੇਖੋ ਬੋਰਡ 'ਤੇ ਨਿਗਾਹ ਮਾਰੋ। ਇਹ ਗੱਲ ਗਵਾਹ ਗਈ ਵੀ ਇੱਥੇ ਪੰਜਾਬੀ ਤੋਂ ਕੋਈ ਰੋਕ ਟੋਕ ਨਹੀਂ, ਕਿਉਂਕਿ ਬਹੁਤ ਸਾਰੇ ਸਕੂਲਾਂ ਦੇ ਉੱਤੇ ਇਹ ਵਿਵਾਦ ਵੀ ਉੱਠਦੇ ਨੇ ਵੀ ਪੰਜਾਬੀ ਤੋਂ ਵਾਂਝੇ ਰੱਖਿਆ ਜਾਂਦਾ। ਮੈਮ ਤਾਂ ਦੇਖੋ ਇੱਥੇ ਪੰਜਾਬੀ ਵੀ ਨਾਲ ਹੁੰਦੇ, ਜਿੰਨੀ ਜ਼ਰੂਰੀ ਇੰਗਲਿਸ਼ ਹੈ ਉਨੀ ਜ਼ਰੂਰੀ ਪੰਜਾਬੀ ਹੈ। ਇਹਦੇ ਨਾਲ ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹਾਂਗੀ ਕਿ ਆਮ ਇਹ ਚੀਜ਼ ਵੇਖੀ ਗਈ ਹੈ ਕਿ ਆਮ ਸਕੂਲਾਂ ਦੇ ਵਿੱਚ ਪੰਜਾਬੀ ਦਾ ਜਿਹੜਾ ਪੀਰੀਅਡ ਹੈ ਉਹ ਹਫ਼ਤੇ 'ਚ 2 ਦਿਨ ਲਗਾਇਆ ਜਾਂਦਾ ਹੈ। ਹਾਂਜੀ, ਬਟ ਇਹ ਸਾਡਾ ਹੀ ਸਕੂਲ ਹੈ ਇਸ ਏਰੀਏ ਦੇ ਵਿੱਚ ਕਿ ਜਿੱਥੇ ਅਸੀਂ ਪੰਜਾਬੀ ਦਾ ਔਰ ਹਿੰਦੀ ਦਾ ਪੀਰੀਅਡ ਦੋਨੋਂ ਹੀ ਪੀਰੀਅਡ ਸਾਡੇ ਹਫ਼ਤੇ ਦੇ 6 ਦਿਨ ਦੇ ਹੀ ਲੱਗਦੇ ਹਨ। ਵਧੀਆ, ਅਤੇ ਇੱਕ ਗੱਲ ਮੈਡਮ ਨੇ ਹੋਰ ਬਹੁਤ ਚੰਗੀ ਦੱਸੀ ਆ ਵੀ ਜਿਹੜੇ ਹੋਰ ਸਕੂਲ ਨੇ ਉਹਨਾਂ 'ਤੇ ਜੁਰਮਾਨਾ ਲਾ ਆਉਂਦੇ ਨੇ ਜੇ ਪੰਜਾਬੀ ਬੋਲਣ, ਤਾਂ ਇਹ ਸਕੂਲ ਦੀ ਇੱਕ ਸਿਫਤ ਵੀ ਇੱਥੇ ਜੁਰਮਾਨਾ ਨਹੀਂ ਲਾਇਆ ਜਾਂਦਾ, ਪੰਜਾਬੀ ਬੋਲੀ ਨੂੰ ਪਹਿਲ ਦਿੱਤੀ ਜਾਂਦੀ। ਅਤੇ ਇਹ ਮੈਮ ਕਿਹੜੀ ਕਲਾਸ ਆ ਗਈ? ਇਹ ਹੈ ਸਰ ਸਾਡੀ UKG ਕਲਾਸ, Level 2 ਵੀ ਕਿਹਾ ਜਾਂਦਾ ਹੈ। ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਮੈਮ ਇਹਦਾ ਮਾਹੌਲ ਬਹੁਤ ਵਧੀਆ ਹੈਗਾ, ਇੱਧਰ ਵੀ ਦੇਖੋ ਆਹ ਦੇਖੋ ਪੰਜਾਬੀ, ਅੱਜ ਦੇ ਸਕੂਲਾਂ ਦੇ ਵਿੱਚ ਤਾਂ ਪੰਜਾਬੀ ਸੁਣਨ ਨੂੰ ਤਾਂ ਕੀ ਦੇਖਣ ਨੂੰ ਵੀ ਨਹੀਂ ਮਿਲਦੀ।
ਹੁਣ ਆਪਾਂ ਮੈਮ ਕਿਹੜੀ ਕਲਾਸ ਚ ਆਏ ਆ? ਗ੍ਰੇਡ 1 ਪਹਿਲੀ ਕਲਾਸ। ਪਹਿਲੀ ਕਲਾਸ ਕਹਿੰਦੇ ਜਿਹਨੂੰ ਆਪਾਂ ਫਸਟ ਕਲਾਸ ਆ। ਫਸਟ ਕਲਾਸ। ਕੀ ਨਾਮ ਹੈ ਬੇਟਾ ਤੇਰਾ? ਸ਼ਾਬਾਸ਼ ਸਿੰਘ। ਠੀਕ ਹੈ। ਕਿਹੜੀ ਕਲਾਸ ਚ ਪੜ੍ਹਦੇ ਆ? ਫਸਟ। ਇੱਥੇ ਕਲਾਸ ਦੇ ਵਿੱਚ ਬੈਕ ਜੀ ਲੱਗਦੇ ਹੁੰਦੇ? ਠੀਕ ਹੈ। ਕੀ ਨਾਮ ਹੈ ਤੁਹਾਡਾ? ਸਿਮਰਨਪ੍ਰੀਤ ਕੌਰ। ਓਕੇ। ਕਿਹੜੀ ਕਲਾਸ ਚ ਪੜ੍ਹਦੇ ਹੋ? ਫਸਟ ਗ੍ਰੇਡ। ਠੀਕ ਹੈ। ਇੱਥੇ ਜੀ ਲੱਗ ਜਾਂਦਾ ਸਕੂਲ ਚ? ਯੈਸ। ਠੀਕ ਹੈ। ਘਰੇ ਜਾਣ ਨੂੰ ਜੀ ਨਹੀਂ ਕਰਦਾ? ਓਕੇ। ਵੀ ਜੀ ਇੰਨਾ ਲੱਗ ਜਾਂਦਾ, ਘਰੇ ਜਾਣ ਨੂੰ ਜੀ ਨਹੀਂ ਕਰਦਾ ਨਾ। ਠੀਕ ਹੈ। ਹੁਣ ਕਿਹੜਾ ਸਬਜੈਕਟ ਪੜ੍ਹ ਰਹੇ ਹੋ? ਇੰਗਲਿਸ਼। ਠੀਕ ਹੈ। ਤੇ ਮੈਡਮ ਨੂੰ ਆਪਣੇ ਟੀਚਰਾਂ ਨੂੰ ਕੁਝ ਕਹਿਣਾ ਚਾਹੁੰਦੇ? ਕੁੱਟਦੇ ਤਾਂ ਨਹੀਂ ਹੈਗੇ, ਪਿਆਰ ਨਾਲ ਪੜ੍ਹਾਉਂਦੇ ਨੇ। ਠੀਕ ਹੈ। ਵੀ ਬੱਚੀ ਆਪਦੇ ਮੂੰਹੋਂ ਕਹਿ ਰਹੀ ਹੈ ਪਿਆਰ ਨਾਲ ਪੜ੍ਹਾਉਂਦੇ ਨੇਗੇ। ਤੇ ਮੈਮ ਹੋਰ ਪੜ੍ਹਾਈ ਲਿਖਾਈ ਤੋਂ ਬਿਨਾਂ ਹੋਰ ਕਿਹੜੀਆਂ ਕਿਹੜੀਆਂ ਐਕਟੀਵਿਟੀਆਂ ਕਰਾ ਲੈਂਦੇ ਆਪਾਂ? ਅਸੀਂ ਬੱਚੇ ਨੂੰ ਕੰਪਿਊਟਰ ਸਿਖਾਉਂਦੇ ਹਾਂ, ਕੰਪਿਊਟਰ ਲੈਬ 'ਚ ਲੈ ਕੇ ਜਾਂਦੇ ਹਾਂ, ਮਿਊਜ਼ਿਕ ਸਿਖਾਉਂਦੇ ਹਾਂ। ਠੀਕ ਹੈ। ਹਾਂਜੀ, ਬੱਚਿਆਂ ਨੂੰ ਜਿੱਦਾਂ 3 ਦਿਨ ਕੰਪਿਊਟਰ ਦਾ ਪੀਰੀਅਡ ਹੁੰਦਾ ਵਾ, ਉਹਦੇ ਵਿੱਚ 1 ਦਿਨ ਬਾਅਦ ਵਿੱਚ ਮਿਊਜ਼ਿਕ ਵੀ ਸਿਖਾਉਂਦੇ ਹਾਂ, ਗਰਾਊਂਡ 'ਚ ਵੀ ਲੈ ਕੇ ਜਾਂਦੇ ਹਾਂ। ਇਹ ਕਲਾਸ ਹੈ 6th ਗ੍ਰੇਡ। 6th ਗ੍ਰੇਡ, ਠੀਕ ਹੈ। ਤੇ ਇਹ ਆ ਗਈ 7th ਗ੍ਰੇਡ ਤੇ ਇਹ ਆ ਗਈ 8th ਗ੍ਰੇਡ। ਯਾਨੀ ਕਿ ਕਲਾਸਾਂ ਸਾਰੀਆਂ ਦਾ ਮਾਹੌਲ ਇੱਕੋ ਜਿਹਾ। ਇਹ ਆ ਗਈ ਕੰਪਿਊਟਰ ਲੈਬ, ਜਦੋਂ ਕੰਪਿਊਟਰ ਦਾ ਪੀਰੀਅਡ ਹੁੰਦਾ। ਆਹ ਦੇਖੋ ਤੁਸੀਂ ਬੱਚੇ ਕਿਹੜੇ ਤਰੀਕੇ ਨਾਲ ਕਰ ਰਹੇ ਹੋ। ਹੋਰ ਵੀ ਬੱਚੇ ਠੀਕ ਹੋ? ਮੈਮ ਕੋਈ ਬੋਲੂਗਾ ਬੱਚਾ? ਹਾਂਜੀ ਹਾਂਜੀ, ਆ ਜਾਓ ਜੀ। ਠੀਕ ਹੋ? ਕੀ ਨਾਮ ਹੈ? ਹਰਜੋਤ ਸਿੰਘ। ਠੀਕ ਹੈ। ਇੱਥੇ ਜੀ ਲੱਗਦਾ ਸਕੂਲ 'ਚ? ਯੈਸ ਸਰ। ਠੀਕ ਆ। ਸਾਡੇ ਵੇਲੇ ਤਾਂ ਇਹੋ ਜਿਹੇ ਸਕੂਲ ਹੀ ਨਹੀਂ ਹੁੰਦੇ ਸੀ, ਨਹੀਂ ਅਸੀਂ ਵੀ ਤੁਹਾਡੇ ਵਾਂਗੂ ਵਧੀਆ ਇੱਥੇ ਬਹਿ ਕੇ ਪੜ੍ਹਦੇ ਟਾਵਰ ਨਾਲ, ਹੈ ਨਾ? ਅਤੇ ਘਰੇ ਜਾਣ ਨੂੰ ਜੀ ਨਹੀਂ ਕਰਦਾ? ਨਹੀਂ ਸਰ। ਅੱਛਾ, ਵੀ ਮਾਹੌਲ ਵਧੀਆ ਨਾ? ਯੈਸ। ਠੀਕ ਹੈ। ਹੋਰ ਟੀਚਰਾਂ ਬਾਰੇ ਕੁਝ ਕਹਿਣਾ ਚਾਹੁੰਦੇ? ਕੁੱਟਦੇ ਤਾਂ ਨਹੀਂ? ਬਹੁਤ ਵਧੀਆ। ਨੋ ਸਰ, ਕੋਈ ਨਹੀਂ ਕੁੱਟਦਾ, ਪਿਆਰ ਨਾਲ ਪੜ੍ਹਾਉਂਦੇ ਹੈ ਨਾ? ਹਾਂਜੀ ਹਾਂਜੀ। ਠੀਕ ਹੈ। ਅਤੇ ਹੋਰ ਕੋਈ ਗੱਲ ਕਹਿਣੀ ਚਾਹੁੰਦੇ ਹੋ? ਨਹੀਂ। ਜੇ ਕਿਸੇ ਨੇ ਇੱਥੇ ਲੱਗਣਾ ਹੋਵੇ, ਤੁਹਾਡਾ ਫਰੈਂਡ ਬਣਨਾ ਹੋਵੇ ਨਿਊ ਸਟੂਡੈਂਟ ਨੇ, ਤਾਂ ਆ ਸਕਦਾ? ਯੈਸ, ਆ ਸਕਦਾ। ਠੀਕ ਹੈ। ਲਓ ਵੀ ਕਹਿਤੀ ਮੁੰਡੇ ਨੇ ਗੱਲ, ਤਾਂ ਹੁਣ ਜੇ ਕੋਈ ਵੀ ਮੇਰੀ ਵੀਡੀਓ ਦੇਖਦਾ, ਤੁਹਾਨੂੰ ਮੈਂ ਐਡਰੈਸ ਵੀ ਦੱਸਦਾ ਸਕੂਲ ਦਾ, ਤਾਂ ਇੱਥੇ ਤੁਸੀਂ ਬਿਨਾਂ ਕਿਸੇ ਪ੍ਰੋਬਲਮ ਤੋਂ ਜੇ ਆਪਦੀ ਸਹੀ ਜ਼ਿੰਦਗੀ ਬਣਾਉਣੀ ਆ। ਮੈਨੇ ਤਾਂ ਮੈਂ ਬੱਚਿਆਂ ਦੇ ਮਾਂ ਪਿਓ ਨੂੰ ਬੇਨਤੀ ਕਰਦਾ ਵੀ ਜੇ ਤੁਸੀਂ ਆਪਦੇ ਬੱਚੇ ਦਾ ਭਵਿੱਖ ਸਹੀ ਬਣਾਉਣਾ, ਤਾਂ ਆਹ ਰਾਇ ਮੇਰੀ ਤੁਹਾਡੇ ਕੰਮ ਆਊਗੀ। ਸਕੂਲ ਦਾ ਐਡਰੈਸ ਥੱਲੇ ਚੱਲੀ ਜਾਂਦਾ, ਅਤੇ ਇੱਕ ਵਾਰ ਮੇਰੇ ਕਹਿਣ 'ਤੇ ਆਹ ਨੰਬਰਾਂ 'ਤੇ ਫੋਨ ਕਰ ਲਓ, ਇਕੱਲੀ ਇਕੱਲੀ ਡਿਟੇਲ ਪੁੱਛ ਲਓ, ਫੀਸ ਬਾਰੇ ਪੁੱਛ ਲਓ ਵੀ ਕਿੰਨੀ ਫੀਸ ਹੈ। ਮੈਨੂੰ ਨਹੀਂ ਲੱਗਦਾ ਵੀ ਤੁਸੀਂ ਫੋਨ ਕਰਕੇ ਇਹ ਸਕੂਲ ਦੇ ਵਿੱਚ ਆਪਦੇ ਬੱਚੇ ਨੂੰ ਨਾ ਲਾਵੋ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਤਾਂ ਕਿ ਕਿਸੇ ਨਾ ਕਿਸੇ ਬੱਚੇ ਦਾ ਭਵਿੱਖ ਬਣ ਜਾਵੇ। ਨਾ ਤਾਂ ਸਕੂਲਾਂ ਦੇ ਵਿੱਚ ਪੰਜਾਬੀ ਸਿਖਾਈ ਜਾ ਰਹੀ ਹੈ, ਨਾ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਇਹਦੇ ਵਿੱਚ ਉਹ ਸਾਰੀਆਂ ਚੀਜ਼ਾਂ ਮੌਜੂਦ ਨੇ। ਹੋਰ ਛੱਡੋ, ਮਿਊਜ਼ਿਕ ਦੀਆਂ ਕਲਾਸਾਂ ਨੇਗੀਆਂ, ਕੰਪਿਊਟਰ ਲੈਬ ਹੈ, ਆਹ ਮਿਊਜ਼ਿਕ ਦੀ ਕਲਾਸ ਆ ਗਈ। ਚਲੋ ਟੀਚਰ ਹੁਣ ਹੈ ਨਹੀਂ, ਕਿਉਂਕਿ ਜਦੋਂ ਪੀਰੀਅਡ ਹੁੰਦਾ ਉਦੋਂ ਹੀ ਇੱਥੇ ਮਿਊਜ਼ਿਕ ਸਿਖਾਇਆ ਜਾਂਦਾ ਗਾ। ਬਾਕੀ ਆਪਾਂ ਇਹਦੇ ਬਾਰੇ ਹੋਰ ਵੀ ਚੀਜ਼ਾਂ ਪਾਵਾਂਗੇ ਜਿਹੜੀਆਂ ਜਿਹੜੀਆਂ ਹੋਣੀਆਂ, ਅਤੇ ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਹਾਂਜੀ, ਧੰਨਵਾਦ।